शहीद पहलवान लाहौर तो इन्होंने बादल साहब ने पाकिस्तान के जिने वे दंगल होए ना जहारे की कुश्ती आकी होर की कुश्ती आकी भलवान होना ये सारिया इन्होंने बादल साहब व्डे ठेकेदार सन भाप बल्ले तो बाबे बल्ले के नाम मशहूर सन तो आखिरी टाइम सन भी इंडिया गए हैं सारा इंडिया बाल लुक ही लिया सन उन्होंने साढ़े बालों के सिर के हाथ पे मतलब पाकिस्तान की जिनी वीडी कुश्ती कराई है ना लाहौर के उन्होंने नाल उन्होंने एक यूसुफ बेटी है ना उन्होंने दोवे रल के दंगल कराते हैं व्डे दंगल जोड़े अब अज तो 50 साल पहले 40 साल पहले होने तो इन्होंने बड़ी भलवानी की कंध टूटे हैं तो थोड़े नाल ही हम जमात के नाल इन्हों का टाइम जो जिंदगी लंघ ही जमा जिंदगी असल जिंदगी मुड़ के पास हो अल्लाह ने मिली है फिर मैं अक्ल वाल रखे या तैयारी करना सबसे बेवकूफ के रहा या तैयारी करना जिसे 100 साल जिंदगी में क्या गेम हो तो कितने वो दुश्मन हो बाबा भुला सफर नहीं तो जिन माना चले हाँ जी तो जिन माना चले ये जिन्हें भलवान ने कहने तो जिन मान जिन्हें भलवान मैं माफिस भलवान को देखी अपनी जिंदगी लेडर असूली खिदमत भी करते माफिस भलवान आने जाना उन्होंने भलवान ने कहना बाबा जी उन्हें कपड़े लाने उन्हें मार्च नहीं सारे ये खाने नहीं मार्च देखिए जित गुजार जिंदगी को दबा गई अल्लाह ने सब तभी ना ला दिया मेरी चार बच्चियां आलमान चार बच्चियां मेरा दो दिन दिन आ गया दिन की रखी हजारा भलवान में इतना ही भलवान बने अल्लाह ने पाप नहीं होने मौके फरमाए होने जो तो पहली कुश्ती को लेना और जबान में ते 13 साल की मर्जी हुई 13 साल एक दिन वो असू का मुंडा टह गया जबान को तो असू का मुंडा जोर को करा दिया रोना शुरू कर दिया बच्चे की कितनी उम्र होती एक दिन बैठे हो साडा गरीब लगा दी कहता यार तू तेरा की कोलेगा जी नाल मर क्या गल सुन अच्छे भगवान का पुत्र असल भगवान का पुत्र मां पर भगवान का पुत्र मैंने कुछ नहीं देखा तो उ गल हुई दंगल तो गया ही भगवान पा है 13 साल की उम्र की होती है गोगिना जो भूल है 15-16 साल की उम्र तो यह होता है उसमें भरा लगा दी कुछ अज कुछ अज लोगी ना भूलिया 8 मिनट दूर पा दे मकसद है जिंदगी हार सी है चाहे भलवान है चाहे कोई वाल है कोई फुलो नुकसान जाकर सामने वाल असं तबरी क्यों निकले हैं तबली का काम की बहुत ही बेहतरीन मौत अल्लाह साहब जो अभी लगे मैं भलवाना पप्पू भलवान सा चढ़ता सूर्य मोला गांधी बशीरा भलवान बिल्लू भलवान 8-10 भलवान ये साढ़े ना तो बिल लगे लगे आई कमरा पप्पू भलवान साढ़े ना बई भलवान असं कट्ठे का रोटी खाने पानी बना चंगे बने इस वे चंगा बनाओ भगवान बड़े चीजें उस साढ़े बुजुर्ग ने बहुत आस
ਸਹੀ ਦੇ ਮੈਂ ਬਿਆਨ ਕਰ ਰਿਹਾ ਉੱਥੇ ਕਿ ਨਾ ਦੇਣਾ ਤਾਂ ਬਈ ਇਹ ਸਹੀ ਮੇਰਾ ਤਾਂ ਕੋਈ ਵੱਡੀ ਪੰਛੀ ਨਹੀਂ ਉੱਥੇ ਬਿਆਨ ਕਰ ਰਿਹਾ ਤਾਂ ਉਹ ਬੜਾ ਮੰਨਿਆ ਕਹਿੰਦਾ ਇਹ ਤੀਰ ਨਹੀਂ ਅਸਰ ਮੇਰੀ ਲੋਕ ਇੱਜ਼ਤ ਕਰਦੇ ਨੇ ਇਹ ਮਜਮਾ ਸਾਰਾ ਤੀਰ ਹੀ ਬਣਿਆ ਉਹਨੇ ਕਹਿੰਦੇ ਵੀ ਸਪੋਰਟ ਬਣਾ ਲੈਣਾ ਤਾਂ ਲੋਕ ਇਸਤੇਮਾਲ ਕਰਦੇ ਉਹ ਨਹੀਂ ਦੇਸ ਹੋਰ ਤਾਂ ਲੋਕਾਂ ਦੀ ਹਰ ਬੰਦਾ ਸਾਬਕਾ ਹੀ ਜਾਂਦਾ ਸਾਬਕਾ ਵਜ਼ੀਰ ਆਜ਼ਮ ਸਾਬਕਾ ਪਹਿਲਵਾਨ ਹਰ ਬੰਦਾ ਸਾਬਕਾ ਅੱਲਾਹ ਵਾਲੇ ਕਦੇ ਸਾਬਕਾ ਨਹੀਂ ਹੁੰਦੇ ਉਹਨਾਂ ਦੀ ਇੱਜ਼ਤ ਮਰਦੀ ਪਾਤੀ ਹੈਗਾ ਜੀ ਅਤੇ ਜਿਹੜਾ ਨਮਾਜ਼ ਪੜ੍ਹਦੇ ਨਾ ਭਾਈ ਉਹ ਅੱਲਾਹ ਦਾ ਦੋਸਤ ਬਣ ਜਾ ਨਮਾਜ਼ ਪੜ੍ਹਨ ਲੱਗ ਦੇਖੋ ਜੀ ਸਾਡੇ ਕਿੰਨੇ ਵੀ ਕੰਮ ਹੈ ਸਾਡੇ ਨਮਾਜ਼ ਦਾ ਮਨ ਜਦੋਂ ਨਮਾਜ਼ ਦਾ ਹੁਕਮ ਆਇਆ ਨਾ ਇਹ ਸੁਹਾਵਾ ਬੁਰੇ ਪੁੱਛਦੇ ਹੁਣ ਅਸੀਂ ਅੱਲਾਹ ਕੋਲ ਡਰਿਆ ਕੇ ਗੱਲ ਕਰਾਂ ਦੇਖੋ ਸਾਡਾ ਕੋਈ ਮਸਲਾ ਹੈ ਲੈਣਾ ਦੇਣਾ ਨਬਲ ਬੜੀ ਸਲਾਹ ਦਾ ਜਾਂ ਲੈ ਮੇਰਾ ਮਸਲਾ ਹੱਲ ਕਰ ਜਾਂ ਲੈ ਮੇਰਾ ਮਸਲਾ ਅੱਲਾਹ ਨੇ ਹੱਲ ਕਰਨੇ ਦੁਨੀਆ ਦਾ ਕੀ ਹੈ ਹਰ ਨਾਮ ਹੀ ਪਰੇਸ਼ਾਨ ਹੈ ਸਕੂਨ ਨਹੀਂ ਗਾ ਮੁਸਲਮਾਨ ਨੇ ਬੜੀ ਸ਼ਾਨ ਵਾਲਾ ਹੈ ਲੇਕਿਨ ਕੀ ਅੱਲਾਹ ਨੇ ਛੱਡ ਇਹ ਤਾਂ ਮੁਸਲਮਾਨ ਹੈ ਨਮਾਜ਼ ਨਹੀਂ ਪੜ੍ਹਦਾ ਇਹਦੇ ਨਤੀਜੇ ਕੀ ਸਨ ਹਯਾ ਗਿਆ ਇਮਾਨ ਚਲਾ ਗਿਆ ਅੱਜ ਕੌਮ ਵੀ ਹਯਾ ਆ ਗਈ ਅਤੇ ਇਹ ਗੱਲ ਜੀ ਆਪਣੇ ਪ੍ਰੋਗਰਾਮ ਵੀ ਕਰੋ ਵੀ ਸੋਹਣੇ ਅੱਲਾਹ ਦੀ ਆਵਾਜ਼ ਆ ਨਾ ਇੱਥੋਂ ਅੱਲਾਹ ਦੀ ਪੜ੍ਹਾਈ ਦੀ ਗੱਲ ਮੰਦ ਫੜ ਦੇ ਅਤੇ ਪੁਛਾਣੀ ਉਹਨਾਂ ਕਿ ਕੀ ਲੱਗ ਰਿਹਾ ਦੇਖਣਾ ਦੋ ਬਲਬ ਇਸਤੇਮਾਲ ਕਰ ਰਹੇ ਹਾਂ ਕਦੀ ਬਿਲ ਜਿੱਤਾ ਲੱਗਾ ਕਦੀ ਬਿਲ ਦਿੱਤਾ ਅੱਲਾਹ ਨੇ ਬੋਲਣ ਦੀ ਤਾਕਤ ਸੁਣ ਦਿੱਤਾ ਇਹਨਾਂ ਨੇ ਸਾਨੂੰ ਕਾਹ ਕਿੱਡਾ ਵੱਡਾ ਜਿੰਨੇ ਨਬੀ ਸਾਨੂੰ ਦੁਆ ਕੀਤੀ ਸਾਡੇ ਹਜ਼ੂਰ ਦੀ ਮੋਦੇ ਅਤੇ ਸਾਨੂੰ ਅੱਲਾਹ ਨੇ ਹਜ਼ੂਰ ਦੀ ਮੋਦੇ ਪਹਿਲਾਂ ਹੈ ਕਿੰਨਾ ਵੱਡਾ ਕਿੰਨੀ ਕੁ ਦਵਾ ਕੇ ਅੱਲਾਹ ਆਈ ਨਬੀ ਅੱਲਾਹ ਮੁਹੰਮਦ ਕਿੰਨੇ ਜ਼ਰੂਰ ਹੈ ਇੱਕ ਅਦਰਾ ਜੰਨਤੀ ਨੂੰ ਪੂਰੀ ਦੁਨੀਆਂ ਵੱਲ ਹੁੰਦਾ ਫਿਰ ਵੱਡੀ ਜੰਨਤ ਦੀ ਅੱਜ ਕਿਤੇ ਹੈ ਕਿ ਡਾਟਾ ਪਲਾਟ ਹੁੰਦਾ ਹੈ ਕਿਆ ਸਾਡਾ ਕਿੰਨਾ ਫਖਰ ਕਰ ਗੱਲਾਂ ਕਹਿੰਦਾ ਤੈਨੂੰ ਪੂਰੀ ਦੁਨੀਆਂ ਦੱਸ ਨਾ ਵੱਡੀ ਜੰਨਤ ਇਹ ਥੋੜ੍ਹੇ ਦਿਨ ਹੈਗਾ ਜੀ ਰੂਹ ਨਿਕਲੀ ਜੰਮਦੀ ਪਹਿਲਾਂ ਮਸ਼ਹੂਰ ਕੀ ਹੈ ਜਿਹਨੂੰ ਅੱਲਾਹ ਰਾਜ਼ੀ ਕਰ ਲਿੱਤਾ ਉਹਦੇ ਕੋਲ ਤਬਲੀਗ ਕਿਉਂ ਨਿਕਲਿਆ ਸੀ ਤਬਲੀਗ ਦਾ ਕੰਮ ਬਿਹਤਰੀਨ ਮੋਦੀ ਦਿਆ ਬਿਹਤਰੀਨ ਇੱਕ ਮਾਹੌਲ ਹੈਗਾ ਨਾ ਮਾਹੌਲ ਕਹਿੰਦੇ ਨੇ ਪੱਟੀ ਉਹ ਬੈਠੇ ਨਾ ਤੁਸੀਂ ਚੰਗਾ ਨਹੀਂ ਬੈਠੀ ਅੱਲਾਹ ਵੱਲੋਂ ਕੋਈ ਬੈਠੇ ਅੱਲਾਹ ਵੱਲੋਂ ਬੰਦ ਖੁਸ਼ਬੂ ਹੈ ਉਹ ਖੁਸ਼ਬੂ ਆ ਇਸ ਦੌਰ ਚ ਇਹਨਾਂ ਨੇ ਤਬਲੀਗ ਦਾ ਕੰਮ ਕੀਤਾ ਨਾ ਅੱਲਾਹ ਕਿਤਾ ਮਦਰਸਾ ਸਿੱਖ ਦੇ ਸਾਨ ਦੇ ਸਿੱਖ ਉਹ ਜ਼ਿਆਨ ਪੜਾ ਨਹੀਂ ਸਾ ਹਾਂਜੀ ਅਤੇ ਮੇਰੇ ਅੱਲਾਹ ਨੇ ਚਾਰ ਬੱਚੇ ਆਲਮਾ ਬਣਾ ਦਿੱਤੇ ਇਹ ਤਬਲੀਗ ਦੀ ਬਰਕਤ ਜਿਹੜਾ ਬੰਦਾ ਤਬਲੀਗ ਦਾ ਕੰਮ ਕਰੇਗਾ ਤੁਹਾਨੂੰ ਜੀ ਸਿੱਧਾ ਅੱਲਾਹ ਪਾ ਲਿਆ ਉਹਨੂੰ ਖੁਸ਼ੀ ਦੇਦਾ ਸਕੂਨ ਦੇਦਾ ਦੁਨੀਆਂ ਦੀ ਮੁਸੀਬਤ ਅੱਲਾਹ ਬਣਾ ਇੱਥੇ ਚੰਦ ਦੇ ਕਿਲੇ ਛੁੱਪੇ ਜਮਾ ਹੁੰਦਾ ਮਾਂ ਜੀ ਨਾਲ ਬਣਾ ਲਓ ਸਾਰੇ ਜਿਹੜੇ ਤੁਸੀਂ ਜੋ ਜਾਓ ਦੇ ਕੰਮ ਦੇ ਕੇ ਲੋਕ ਕਿੰਨੇ ਖੁਸ਼ ਹੋਣ ਕਿੰਨੇ ਖੁਸ਼ ਹੁੰਦੇ ਜੀ ਅਤੇ ਸੈਰ ਦੀ ਸੈਰ ਗੱਡੀ ਹੋ ਜਾਣੀ ਹੈ ਅਤੇ ਲੋੜੀ ਜ਼ਿਆਦਾ ਹੋ ਜਾਂਦੀ ਦੇਖੋ ਨਾ ਮਗਰ ਪੜ੍ਹਦੇ ਬਿਆਨ ਸ਼ੁਰੂ ਹੋ ਜਾਣਾ ਈਸ਼ਾ ਪੜ੍ਹ ਕੇ ਬਿਆਨ ਦਿਲ ਕਰੇ ਅਤੇ ਬੰਦਾ ਰਾਤ ਬਿਆਨ ਪੜ੍ਹ ਲੈ ਇਹ ਕੋਈ ਮੂਲ ਲੱਗਦਾ ਆਪਣੇ ਪ੍ਰੋਗਰਾਮ ਕਰੋ ਇੱਕ ਹੈ ਪ੍ਰੋਗਰਾਮ ਸੋਹਣੇ ਅੱਲਾਹ ਦੀ ਆਵਾਜ਼ ਆਈ ਜਿਸ ਨੇ ਹਾਂਜੀ ਕਿਸੇ ਕਰੇ ਕਿਉਂ ਜ਼ਲੀਲ ਹੋਇਆ ਕਹਿੰਦੇ ਨਹੀਂ ਆਲਾ ਇਹਦੇ ਉਹ ਗੁਨਾਹ ਕੀ ਕਹਿੰਦਾ ਜਹਾਨਮ ਦਾ ਗੁਨਾਹ ਮੰਨਦਾ ਹੈ ਜੰਨਤ ਚੱਲਦਾ ਹੈ ਮਾਂ ਉਸ ਨਾਨਕ ਦਾ ਪੁੱਤ ਬਣਾ ਮੇਰੇ ਨਾਨਕ ਦੇ ਮਾਨ ਚੱਲ ਜਿਹਦੇ ਨੇ ਫਿਕਰ ਅੱਲਾਹ ਦਾ ਅੱਲਾਹ ਦੀ ਕਸਮ ਐਸੀ ਇੱਦਾਂ ਇੱਜ਼ਤ ਦੇਣਾ ਸਕੂਨ ਦੇਣਾ
जरा कुरान पढ़ता लगा पता पता कर लगे सारे कुरान से पढ़े देखो ना अली नाम भी उनको बोलो उनका नाम तीन नेकियां जात की कसम मिलती है ठीक है बोला तीन नेकियां गुरु गुरु बोले ना सारा पढ़े Alhamdulillah. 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 Alhamdulillah.